ਕਿਵੇਂ ਸਰਕਾਰਾਂ ਨੇ ਪੰਜਾਬ ਦੇ ਲੋਕਾਂ ਨੂੰ ਲੁੱਟਣ ਲਈ ਪ੍ਰਾਈਵੇਟ ਕੰਪਨੀਆਂ ਨੂੰ ਖੁੱਲ੍ਹੀ ਛੁੱਟੀ ਦਿੱਤੀ। ਅੱਜ ਬਹੁਤ ਵੱਡਾ ਖੁਲਾਸਾ ਹੋਊਗਾ ਟੋਲ ਪਲਾਜ਼ਿਆਂ ਦਾ। ਸੜਕ ਵੀ ਅਸੀਂ ਬਣਾ ਕੇ ਦਿੱਤੀ ਲੋਕਾਂ ਦੇ ਪੈਸੇ ਨਾਲ ਗੌਰਮੈਂਟ ਨੇ, ਅਤੇ ਉਹਨਾਂ ਨੂੰ ਕਾਹਦਾ ਠੇਕਾ ਦਿੱਤਾ? ਮੈਂਟੇਨੈਂਸ ਦਾ। ਮੈਂ ਇਹਨਾਂ ਵਰਗਾ ਹੁੰਦਾ ਤਾਂ ਕਹਿੰਦਾ 522 ਦਿਨ ਲੈ ਲਓ, 200 ਦਿਨ ਮੇਰਾ ਬਾਕੀ ਤੁਹਾਡੇ। ਪਰ ਮੈਂ ਇੱਦਾਂ ਦਾ ਨਹੀਂ ਹੈਗਾ, ਮੈਂ ਪੰਜਾਬ ਦੇ ਲੋਕਾਂ ਦੇ ਇੱਕ ਇੱਕ ਪੈਸੇ ਦਾ ਹਿਸਾਬ ਲੈਣਾ ਇਹਨਾਂ ਤੋਂ। ਅੱਜ ਬੜਾ ਇੱਕ ਗੰਭੀਰ ਵਿਸ਼ਾ ਹੈ ਜੀ, ਅਤੇ ਮੈਂ ਤੁਹਾਡੇ ਨਾਲ ਗੱਲ ਕਰਨ ਆਇਆ। ਕਿਵੇਂ ਸਰਕਾਰਾਂ ਨੇ ਪੰਜਾਬ ਦੇ ਲੋਕਾਂ ਨੂੰ ਲੁੱਟਣ ਲਈ ਪ੍ਰਾਈਵੇਟ ਕੰਪਨੀਆਂ ਨੂੰ ਖੁੱਲ੍ਹੀ ਛੁੱਟੀ ਦਿੱਤੀ। ਅੱਜ ਬਹੁਤ ਵੱਡਾ ਖੁਲਾਸਾ ਹੋਊਗਾ ਟੋਲ ਪਲਾਜ਼ਿਆਂ ਦਾ। ਮੇਰੇ ਕੋਲ ਸਾਰੇ ਡਾਕੂਮੈਂਟ ਨੇ, ਮੈਂ ਪੜ੍ਹ ਕੇ ਸੁਣਾਊਂਗਾ, ਸਾਰੇ ਤੱਥ ਨੇ, ਜੇ ਸਮਝ ਨਾ ਆਵੇ ਦੁਬਾਰਾ ਪੁੱਛ ਲਿਓ। ਆਹ ਜਿਹੜਾ ਟੋਲ ਪਲਾਜ਼ਾ ਅੱਜ ਓਪਨ ਕੀਤਾ, ਫਰੀ ਕੀਤਾ ਰਾਤ 12 ਵਜੇ ਤੱਕ, ਇਹਦਾ 27.90 ਕਿਲੋਮੀਟਰ ਪੂਰੀ ਸਟਰੈਂਥ ਹੈ, ਅਤੇ ਗੌਰਮੈਂਟ ਨੇ 7.76 ਕਰੋੜ ਯਾਨੀ ਕਿ 7.25 ਕਰੋੜ ਰੁਪਏ 'ਚ ਸੜਕ ਬਣਾਈ। ਪੰਜਾਬ ਗੌਰਮੈਂਟ ਨੇ ਸੜਕ ਬਣਾਈ, ਅਤੇ ਡੇਟ ਆਫ ਕਮਰਸ਼ੀਅਲ ਓਪਰੇਸ਼ਨ ਆਫ ਪ੍ਰੋਜੈਕਟ 6/3/2007। ਸੜਕ ਵੀ ਅਸੀਂ ਬਣਾ ਕੇ ਦਿੱਤੀ ਲੋਕਾਂ ਦੇ ਪੈਸੇ ਨਾਲ ਗੌਰਮੈਂਟ ਨੇ, ਅਤੇ ਉਹਨਾਂ ਨੂੰ ਕਾਹਦਾ ਠੇਕਾ ਦਿੱਤਾ? ਮੈਂਟੇਨੈਂਸ ਦਾ। ਕਿੰਨੇ ਚਿਰ ਦਾ? 6/3/2007 ਤੋਂ 14/12/2022 ਤੱਕ, ਮਤਲਬ ਲਗਭਗ 16 ਸਾਲ ਦਾ ਠੇਕਾ ਦੇ ਤਾ, ਪੈਸੇ ਇਕੱਠੇ ਕਰੀ ਜਾਓ। ਅਤੇ 1,94,000 ਪਰ ਡੇ ਕੁਲੈਕਸ਼ਨ ਹੈ, 7 ਕਰੋੜ ਪਰ ਈਅਰ ਕਲੈਕਸ਼ਨ ਹੈ। ਗੌਰਮੈਂਟ ਨੇ 7.5 ਕਰੋੜ 'ਚ ਬਣਾ ਤੀ, ਅਤੇ ਉਹਨਾਂ ਨੂੰ 15 ਸਾਲ ਦਾ ਠੇਕਾ ਦਿੱਤਾ 7 ਕਰੋੜ ਪਰ ਈਅਰ। ਮਤਲਬ ਤੁਸੀਂ ਲਾ ਲਓ ਵੀ 105 ਕਰੋੜ ਕਮਾਉਣ ਵਾਸਤੇ। ਅਤੇ ਜਿਹੜੀ ਇਹ ਕੰਪਨੀ ਹੈ PD ਅਗਰਵਾਲ ਇਨਫਰਾਸਟ੍ਰਕਚਰ ਲਿਮਿਟਡ, ਉਹਨੇ ਇੱਕ ਵੀ ਸ਼ਰਤ ਪੂਰੀ ਨਹੀਂ ਕੀਤੀ ਜੀ 15 ਸਾਲਾਂ 'ਚ, ਨਾ ਮੈਂਟੇਨੈਂਸ ਕੀਤੀ, ਨਾ ਜਿਹੜੇ ਇਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਅਕਾਊਂਟ ਜਿਹੜਾ ਹੈ, ਇਹਦਾ ਜਿਹੜਾ ਅਕਾਊਂਟ ਹੈ, ਖਾਤਾ ਜਿਹੜਾ ਪੈਸਾ ਹੈ, ਐਸਕਰੋ ਐਗਰੀਮੈਂਟ ਦੇ ਤਹਿਤ ਤੁਸੀਂ, ਇਹਨਾਂ ਨੇ ਬਿਨਾਂ ਗੌਰਮੈਂਟ ਨੂੰ ਇਨਫੋਰਮ ਕੀਤੇ ਪ੍ਰਾਈਵੇਟ ਕਰੰਟ ਅਕਾਊਂਟ 'ਚ ਪਾਈ ਗਏ ਪੈਸੇ। ਇਹ ਤਾਂ ਬਿਲਕੁਲ ਸ਼ਰੇਆਮ ਤੋਂ 420 ਹੈ। ਕੈਪਟਨ ਸਾਹਿਬ ਰਹੇ 17 ਤੋਂ ਬਾਅਦ, ਕਿਸੇ ਕੈਪਟਨ ਅਮਰਿੰਦਰ ਨੇ ਨਹੀਂ ਪੁੱਛਿਆ ਇਹਨਾਂ ਨੂੰ ਕਿ ਤੁਸੀਂ ਐਗਰੀਮੈਂਟ ਦੀਆਂ ਕਲੋਜ਼ ਪੂਰੀਆਂ ਨਹੀਂ ਕਰਦੇ, ਕਿਉਂ ਨਾ ਤੁਹਾਡਾ ਐਗਰੀਮੈਂਟ ਰੱਦ ਕਰ ਦਿੱਤਾ ਜਾਵੇ। ਕੱਲ੍ਹ ਇਹਨਾਂ ਦੀ ਮਿਆਦ ਖਤਮ ਹੋਈ ਹੈ, ਅਤੇ ਇਹਨਾਂ ਨੇ ਸਾਥੋਂ 502 ਦਿਨ ਦੀ ਐਕਸਟੈਂਸ਼ਨ ਮੰਗੀ ਹੋਰ। ਕਹਿੰਦੇ ਜੀ ਕਿਸਾਨ ਅੰਦੋਲਨ ਅਤੇ ਕਰੋਨਾ ਕਰਕੇ ਸਾਡਾ ਨੁਕਸਾਨ ਹੋ ਗਿਆ। ਪੈਸਾ ਕਿਹੜਾ ਲਾਇਆ ਸੀ, ਨੁਕਸਾਨ ਹੋ ਗਿਆ? ਸੜਕ ਤਾਂ ਗੌਰਮੈਂਟ ਨੇ ਬਣਾ ਕੇ ਦਿੱਤੀ ਹੈ, ਪੈਸੇ ਇਕੱਠੇ ਕਰਨ 'ਚ ਨੁਕਸਾਨ ਹੋ ਗਿਆ 502 ਦਿਨ। ਅਤੇ ਇਹਨਾਂ ਨੇ ਬਥੇਰੀਆਂ ਇੰਸਟਰਕਸ਼ਨਸ, ਗੌਰਮੈਂਟ ਨਾਲ ਮੀਟਿੰਗਾਂ ਹੋਈਆਂ, ਕੋਈ ਪੂਰਾ ਨਹੀਂ ਕੀਤਾ ਇਹਨਾਂ ਨੇ। ਅਤੇ ਗੌਰਮੈਂਟ ਨੇ ਵੀ ਕਿਹਾ ਚੱਲ ਚੱਕੀ ਚੱਲੋ, ਲੋਕਾਂ ਨੂੰ ਕਿਹੜਾ ਪਤਾ ਲੱਗਦਾ। ਅਤੇ ਜੇ ਅਸੀਂ 522 ਦਿਨ ਮੰਗ ਰਹੇ ਨੇ ਹੁਣੇ, ਜੇ ਅਸੀਂ 522 ਦਿਨ ਦੀ ਇਹਨਾਂ ਨੂੰ ਐਕਸਟੈਂਸ਼ਨ ਦਿੰਦੇ ਹਾਂ ਤਾਂ 11 ਕਰੋੜ ਰੁਪਈਆ ਹੋਰ ਬਣਦਾ ਜੀ। ਜੇ ਮੈਂ ਚਾਹੁੰਦਾ, ਮੈਂ ਇਹਨਾਂ ਵਰਗਾ ਹੁੰਦਾ ਤਾਂ ਕਹਿੰਦਾ 522 ਦਿਨ ਲੈ ਲਓ, 200 ਦਿਨ ਮੇਰਾ ਬਾਕੀ ਤੁਹਾਡੇ। ਪਰ ਮੈਂ ਇੱਦਾਂ ਦਾ ਨਹੀਂ ਹੈਗਾ, ਮੈਂ ਪੰਜਾਬ ਦੇ ਲੋਕਾਂ ਦੇ ਇੱਕ ਇੱਕ ਪੈਸੇ ਦਾ ਹਿਸਾਬ ਲੈਣਾ ਇਹਨਾਂ ਤੋਂ। ਅਸੀਂ ਇਹਨਾਂ ਦਾ ਐਗਰੀਮੈਂਟ, ਕੱਲ੍ਹ ਇਹਨਾਂ ਨੂੰ ਨੋਟਿਸ ਕੱਢਿਆ,
ਤੇ ਨਾਲ ਐਫ ਆਈ ਆਰ ਕੀਤੀ ਹੈ ਜੀ ਕੰਪਨੀ ਤੇ ਜਿਹਦੇ ਵਿੱਚ ਆਈ ਪੀ ਸੀ 420 465 466 468 468 471 ਦੀ ਧਾਰਾ ਲੱਗੀਆਂ ਨੇ ਜੀ। ਇਹਨਾਂ ਨੇ ਧੋਖਾ ਕੀਤਾ ਗਾ ਗੌਰਮੈਂਟ ਨਾਲ, ਇਹਨਾਂ ਨੇ ਪਬਲਿਕ ਮਨੀ ਮਿਸਯੂਜ਼ ਕੀਤੀ ਹੈ।